ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ ਕੁਕਿੰਗ ਚੈਨਲ ਖਾਣਾ ਮਨਪਸੰਦ ਪੰਜਾਬੀ ਵਿੱਚ। ਤੇ ਪੰਜਾਬ 'ਚ ਬਾਲੂਸ਼ਾਹੀ ਤੇ ਮੱਠੀ ਬਹੁਤ ਪਸੰਦ ਕੀ ਜਾਂਦੀ ਹੈ। ਇੱਥੇ ਮੈਂ ਬਿਲਕੁਲ ਹਲਵਾਈਆਂ ਵਾਂਗ ਰਸੀਲੀ ਬਾਲੂਸ਼ਾਹੀ ਸ਼ੇਅਰ ਕਰਨੇ ਜਾ ਰਹੀ ਹਾਂ ਤੇ ਤੁਸੀਂ ਵੇਖ ਸਕਦੇ ਹੋ ਅੰਦਰ ਤੱਕ ਇਹਦੇ ਰਸ ਜਿਹੜਾ ਹੈ ਉਹ ਭਰਿਆ ਹੋਇਆ ਹੈ। ਤੇ ਤੁਸੀਂ ਵੀ ਜੇ ਘਰ 'ਤੇ ਇਹੋ ਜਿਹੀ ਬਾਲੂਸ਼ਾਹੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਰੈਸਿਪੀ ਨੂੰ ਫੋਲੋ ਕਰਕੇ ਆਸਾਨੀ ਨਾਲ ਇਹ ਬਾਲੂਸ਼ਾਹੀ ਬਣਾ ਸਕਦੇ ਹੋ। ਤਾਂ ਸ਼ੁਰੂ ਕਰਨੇ ਆ ਆਪਾਂ। ਬਾਲੂਸ਼ਾਹੀ ਬਣਾਉਣ ਲਈ ਅਸੀਂ ਲਿੱਤਾ ਹੈ 260 ਗ੍ਰਾਮ ਮੈਦਾ ਤੇ ਤੁਸੀਂ ਇਹਨੂੰ ਕੱਪ ਨਾਲ ਵੀ ਮੇਜਰ ਕਰ ਸਕਦੇ ਹੋ। ਇਹ ਜਿਹੜੇ ਕੱਪ ਹੁੰਦੇ ਨੇ ਬੇਕਿੰਗ ਵਾਲੇ, ਇਹ 2 ਕੱਪ ਮੈਦਾ ਹੈ। 130 ਗ੍ਰਾਮ ਮੈਦਾ ਆਉਂਦਾ ਹੈ 1 ਕੱਪ ਵਿੱਚ। ਜੇ ਤੁਹਾਡੇ ਕੋਲ ਕੱਪ ਨਾ ਹੋਵੇ ਤਾਂ ਤੁਸੀਂ ਮੀਡੀਅਮ ਸਾਈਜ਼ ਦੀ ਕੌਲੀ ਲੈ ਸਕਦੇ ਹੋ। ਇੱਥੇ ਅੱਧਾ ਕਿਲੋ ਜਾਂ 2 ਕੱਪ ਚੀਨੀ ਹੈ ਤੇ 1 ਵੱਡਾ ਚਮਚ ਦਹੀਂ ਦਾ ਹੈ। ਤਾਜ਼ਾ ਦਹੀਂ ਲੈਣਾ ਹੈ, ਅਸੀਂ ਖੱਟਾ ਦਹੀਂ ਨਹੀਂ ਯੂਜ਼ ਕਰਨਾ। ਕੇਸਰ ਮੈਂ 2 ਚੁਟਕੀ ਲਿਆ ਹੈ ਤੇ ਪਾਣੀ 'ਚ ਭਿਜੋਤਾ ਸੀ ਪਹਿਲਾਂ। ਤੇ ਇੱਥੇ ਰੱਖੇ ਹੈ 2 ਕੁੱਟੀਆਂ ਹੋਈਆਂ ਇਲਾਇਚੀਆਂ। ਇਹ ਘਿਓ ਹੈ, ਦੇਸੀ ਘਿਓ ਯੂਜ਼ ਕਰਨਾ ਹੈ ਤੇ ਇਹ ਲੈਣਾ ਹੈ 70 ਤੋਂ 80 ਗ੍ਰਾਮ। 70 ਤੋਂ 80 ml ਹੀ ਮੈਂ ਪਾਣੀ ਯੂਜ਼ ਕੀਤਾ ਹੈ। ਬੇਕਿੰਗ ਪਾਊਡਰ ਯੂਜ਼ ਕਰਨਾ ਹੈ ਅੱਧਾ ਚਮਚ, ਇਹ ਵੀ ਲੈਵਲ ਕਰਕੇ ਯੂਜ਼ ਕਰਨਾ ਹੈ। ਤੇ ਮੈਂ ਇੱਥੇ ਇਹਨੂੰ ਮੈਦੇ 'ਚ ਮਿਲਾ ਦਾਂਗੀ ਤੇ ਤੁਸੀਂ ਬੇਕਿੰਗ ਸੋਡਾ ਵੀ ਯੂਜ਼ ਕਰ ਸਕਦੇ ਹੋ 1 ਚੁਟਕੀ ਜਿੰਨਾ। ਤੇ ਸਭ ਤੋਂ ਪਹਿਲਾਂ ਆਪਾਂ ਚਾਸ਼ਨੀ ਬਣਾ ਲਾਂਗੇ ਤੇ ਇਹ 2 ਕੱਪ ਚੀਨੀ 'ਚ ਅਸੀਂ ਪਾਵਾਂਗੇ 2 ਕੱਪ ਪਾਣੀ ਤੇ ਇੱਥੇ 1 ਕੱਪ ਪਾਣੀ ਤੇ ਹੁਣ ਦੂਜਾ ਕੱਪ ਪਾਣੀ ਪਾ ਦਾਂਗੇ। ਚਾਸ਼ਨੀ ਜਿਹੜੀ ਹੈ ਉਹ ਬਹੁਤੀ ਗਾੜੀ ਨਹੀਂ ਬਣਾਉਣੀ, 1 ਤਾਰ ਦੀ ਚਾਸ਼ਨੀ ਬਣਾਵਾਂਗੇ ਤਾਂ ਕਿ ਜਿਹੜੀ ਚਾਸ਼ਨੀ ਹੈ ਉਹ ਬਾਲੂਸ਼ਾਹੀ ਦੇ ਅੰਦਰ ਤੱਕ ਜਾ ਸਕੇ। ਚਾਸ਼ਨੀ ਨੂੰ ਅਸੀਂ 3 ਤੋਂ 4 ਮਿੰਟ ਲਈ ਪੱਕਣ ਲਈ ਰੱਖ ਦਾਂਗੇ ਤੇ ਇੱਥੇ ਚਾਸ਼ਨੀ ਨੂੰ ਪੱਕਣ ਦੇਵਾਂਗੇ। ਤਦ ਤੱਕ ਅਸੀਂ ਬਾਲੂਸ਼ਾਹੀ ਦਾ ਡੋ ਰੈਡੀ ਕਰ ਲਾਂਗੇ। ਤੇ ਇੱਥੇ ਬੇਕਿੰਗ ਪਾਊਡਰ ਤੇ ਮੈਦਾ ਲੈ ਲਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤਾਂ ਕਿ ਬੇਕਿੰਗ ਪਾਊਡਰ ਜੋ ਹੈ ਚੰਗੀ ਤਰ੍ਹਾਂ ਮੈਦੇ ਨਾਲ ਮਿਕਸ ਹੋ ਜੇ। ਤੇ ਹੁਣ ਅਸੀਂ ਜਿਹੜੇ ਵੀ ਲਿਕੁਇਡ ਇੰਗਰੀਡੀਐਂਟ ਨੇ ਉਹਨਾਂ ਨੂੰ ਇਸ 'ਚ ਪਾ ਦਾਂਗੇ। ਪਹਿਲਾਂ ਸੁੱਕੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤੇ ਇੱਥੇ ਬੇਕਿੰਗ ਪਾਊਡਰ ਤੇ ਮੈਦਾ ਮਿਕਸ ਹੋ ਚੁੱਕੇ ਨੇ। ਹੁਣ ਅਸੀਂ ਇੱਕ ਵੱਖਰਾ ਬਾਉਲ ਲੈ ਕੇ ਉਹਦੇ 'ਚ ਪਾਣੀ ਲਵਾਂਗੇ 70 ਤੋਂ 80 ml ਜਿੰਨਾ। ਤੇ ਸੇਮ ਇਸੀ ਮੇਜਰਮੈਂਟ ਨਾਲ ਅਸੀਂ ਲਵਾਂਗੇ ਘਿਓ ਤੇ ਇੱਥੇ ਮੈਂ ਦੇਸੀ ਘਿਓ ਲਿੱਤਾ ਹੈ, ਤੁਸੀਂ ਡਾਲਡਾ ਵੀ ਲੈ ਸਕਦੇ ਹੋ, ਰਿਫਾਈਨਡ ਵੀ ਯੂਜ਼ ਕਰ ਸਕਦੇ ਹੋ। ਤੇ ਹੁਣ ਦਹੀਂ ਲਵਾਂਗੇ, ਦਹੀਂ ਜ਼ਰੂਰ ਯੂਜ਼ ਕਰਨਾ, ਇਸ ਨਾਲ ਬਾਲੂਸ਼ਾਹੀ ਦਾ ਟੇਸਟ ਤੇ ਟੈਕਸਚਰ ਬਹੁਤ ਹੀ ਚੰਗਾ ਆਉਂਦਾ ਹੈ। ਤੇ ਹੁਣ ਇਹ ਲਿਕੁਇਡ ਜਿਹੜਾ ਮਿਕਸਚਰ ਅਸੀਂ ਰੱਖਿਆ ਹੈ ਇਸ ਨੂੰ ਸੁੱਕੇ ਜਿਹੜੇ ਇੰਗਰੀਡੀਐਂਟਸ ਨੇ ਉਹਨਾਂ 'ਚ ਮਿਕਸ ਕਰ ਲਾਂਗੇ। ਜੇ ਤੁਹਾਨੂੰ ਹਲਕਾ ਜਿਹਾ ਸੁੱਕਾ ਲੱਗੇ ਤਾਂ ਪਾਣੀ ਦਾ ਛਿੱਟਾ ਦੇ ਸਕਦੇ ਹੋ, ਪਰ ਬਹੁਤ ਹੀ ਈਜ਼ੀਲੀ ਇਹ ਡੋ ਬਣ ਜਾਂਦਾ ਹੈ। ਤੇ ਇੱਥੇ ਮੈਂ ਵੀ 1 ਚਮਚ ਜਿੰਨਾ ਪਾਣੀ ਜਿਹੜਾ ਹੈ ਉਹ ਇਸ 'ਚ ਮਿਕਸ ਕਰਾਂਗੀ। ਇਸ ਡੋ ਨੂੰ ਬਿਲਕੁਲ ਵੀ ਗੁੰਨਣਾ ਨਹੀਂ ਹੈ, ਆਪਾਂ ਇਸ ਨੂੰ ਇਕੱਠਾ ਕਰ ਲਾਂਗੇ। ਚੰਗੀ ਤਰ੍ਹਾਂ ਇਕੱਠਾ ਕਰਕੇ ਇਸ ਨੂੰ ਸਾਈਡ 'ਤੇ ਰੱਖ ਦਾਂਗੇ। ਤੁਸੀਂ ਵੇਖ ਸਕਦੇ ਹੋ ਮੈਂ ਇਸ ਨੂੰ ਕਿਸ ਤਰ੍ਹਾਂ ਇਕੱਠਾ ਕਰ ਰਹੀ ਹਾਂ। ਤੇ 1 ਚਮਚ ਪਾਣੀ ਨਾਲ ਇਕੱਠਾ ਹੋ ਚੁੱਕਿਆ ਹੈ ਤੇ ਇਸ ਦਾ ਵੱਖਰਾ ਟੈਕਸਚਰ ਤੁਸੀਂ ਵੇਖ ਸਕਦੇ ਹੋ। ਤੇ ਹੁਣ ਇਸ ਨੂੰ ਰੈਸਟ ਕਰਨ ਲਈ ਰੱਖ ਦਾਂਗੇ 5 ਤੋਂ 10 ਮਿੰਟਾਂ ਲਈ, ਜ਼ਿਆਦਾ ਦੇਰ ਰੈਸਟ ਨਹੀਂ ਕਰਨਾ ਹੈ। ਤੇ ਹੁਣ ਅਸੀਂ ਚਾਸ਼ਨੀ ਚੈੱਕ ਕਰ ਲਾਂਗੇ। ਜਿਹੜੀ ਚੀਨੀ ਹੈ ਉਹਦਾ ਦਾਣਾ ਹੁਣ ਨਹੀਂ ਦਿਸ ਰਿਹਾ ਇਸ 'ਚ, ਤਾਂ ਇਸ ਨੂੰ 3 ਤੋਂ 4 ਮਿੰਟ ਲਈ ਹੋਰ ਪਕਾ ਲਾਂਗੇ। ਇਹ ਵੇਖੋ ਹਲੇ ਚਾਸ਼ਨੀ ਜਿਹੜੀ ਹੈ ਉਹ ਚਿਪਚਿਪੀ ਵੀ ਨਹੀਂ ਹੋਈ ਹੈ ਤੇ ਇਸ ਨੂੰ 3 ਤੋਂ 4 ਮਿੰਟ ਲੱਗਣਗੇ 1 ਤਾਰ ਦੀ ਚਾਸ਼ਨੀ ਬਣਨ ਵਿੱਚ। ਇੱਥੇ ਚਾਸ਼ਨੀ ਜਿਹੜੀ ਹੈ 2 ਤੇ 3 ਮਿੰਟਾਂ 'ਚ ਚਿਪਚਿਪੀ ਹੋ ਚੁੱਕੀ ਹੈ ਤੇ ਹਲੇ ਹੋਰ ਪਕਾਉਣਾ ਹੈ ਇਹਨੂੰ 3-4 ਮਿੰਟ ਲਈ। ਹੁਣ ਅਸੀਂ ਕੇਸਰ ਐਡ ਕਰ ਦਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਕੇਸਰ ਨਾਲ ਚਾਸ਼ਨੀ ਦਾ ਕਲਰ ਬਹੁਤ ਚੰਗਾ ਆਉਂਦਾ ਹੈ ਤੇ ਖੁਸ਼ਬੂ ਲਈ ਇਲਾਇਚੀ 3 ਤੋਂ 4 ਇਲਾਇਚੀਆਂ ਮੈਂ ਕੁੱਟ ਲਿੱਤੀਆਂ ਸਨ। ਤਾਜ਼ੀ ਇਲਾਇਚੀ ਜਿਹੜਾ ਹੈ ਉਹ ਵੱਖਰਾ ਸਵਾਦ ਦਿੰਦੀ ਹੈ ਤੇ ਤੁਸੀਂ ਜ਼ਰੂਰ ਪਾਉਣਾ। ਤੇ ਤੁਸੀਂ ਗੁਲਾਬ ਜਲ ਵੀ ਐਡ ਕਰ ਸਕਦੇ ਹੋ। ਤੇ ਹੁਣ ਡੋ ਜਿਹੜਾ ਹੈ ਉਹਨੂੰ ਰੈਸਟ ਕਰਦੇ ਹੋਏ 10 ਮਿੰਟ ਦੇ ਕਰੀਬ ਹੋ ਚੁੱਕੇ ਨੇ ਤੇ ਤੁਸੀਂ ਵੇਖ ਸਕਦੇ ਹੋ ਇਹ ਸੌਫਟ ਹੋ ਗਿਆ ਹੈ ਪਹਿਲਾਂ ਤੋਂ। ਤੇ ਇਹਨੂੰ ਅਸੀਂ ਇੱਕ ਚੌਪਿੰਗ ਬੋਰਡ ਜਾਂ ਕੋਈ ਸਰਫੇਸ 'ਤੇ
तेल ला लांगे ते इस दियां लेयरां बनानियां ने। असी इसनूं एक स्क्वेयर या लंबी शेप च वेल लांगे। जिवें मैं वीडियो च विखाया है तुसी उस तरह इस दे टुकड़े करके एक ते उत्ते एक रख के उन्होंने दोबारा वेल लो। ए वेखो इस तरह बार बार 2 ते 3 बार ये प्रोसेस करना है। इस तरह इस डो विच परतां बन जाणगियां ते इत्थे मैं ये 3 तो 4 वारी ये प्रोसेस कर लिया है ते तुसी इस दियां परतां वेख सकदे हो किस तरह दी विख रही ने। ते हुण एक बार होर वेल लांगे ते इनू 2 असी टुकड़ियां च वंड लिता है ते हुण इहदे लंबे लंबे लॉग बना लांगे ते ओदियां पेड़ियां कट्टांगे। असी बालूशाही आसानी नाल घर ते तैयार हो जाती है। ते हुण बराबर साइज़ दियां पेड़ियां कट्टन लई 1-1 इंच दियां पेड़ियां कट लांगे। वड्डे निंबू दी साइज़ दियां पेड़ियां बनावांगे। जे तुहानू छोटी बालूशाही चाहिदी है ते तुसी छोटी पेड़ियां बना सकते हो। ते इस तरह मैं सारियां पेड़ियां रेडी कर लांगी ते इन्हां नू इस तरह रख के दोवां हथेलियां विच गोल गोल घुमाउणा है। तुसी चंगी तरह वेख सकते हो कि किस तरह बालूशाही दे विचों विच असी फिंगर नाल मोरी जी बनानी है। तुसी इस वेख सकते हो फिंगर जिहड़ी है आर पार जानी चाहिए है ताकि ये छेद जिहड़ा है या मोरी जिहड़ी है प्रॉपर बने ताकि बालूशाही विचों कच्ची ना रहे। ते हुण इसी तरह इसी प्रोसेस नाल असी सारियां बालूशाहियां रेडी कर लांगे। ते मैं एक होर तुहानू विखा दिंदी हां। ए वेखो तुसी कच्ची बालूशाही विच भी जिहड़ी लेयर्स ने वो वेख सकते हो। यही लेयर्स जिहड़ियां ने वो तलन नाल खुल जाणगियां ते रसीली बालूशाही बन के रेडी होवेगी। ते इत्थे मैं सारियां बालूशाहियां रेडी कर लईआं ने। हुण असी बालूशाही नू तलन लई घिओ गरम करांगे। इत्थे मैं अद्धा लीटर तो थोड़ा जिहा ज़्यादा घिओ लिया है। तुसी रिफाइंड विच भी फ्राई कर सकते हो। सर्दियां च तां रिफाइंड च फ्राई करन नाल बालूशाही च घिओ नहीं जमदा ते तुसी डो पा के वेख सकते हो। इत्थे मैं बड़ा थोड़ा जिहा डो पाया है ते ए नीचे थल्ले कढ़ाई च थल्ले रहना चाहिए है, धीमी ते में उत्ते आना चाहिए है। घिओ जिहड़ा है जरा जिन्ना तत्ता होना चाहिए है, बहुत गर्म नहीं होना चाहिए है। तो लो फ्लेम ते गर्म करन नाल बिल्कुल सही टैंपरेचर ते गर्म हुंदा है। तो एक एक करके मैं सारियां बालूशाहियां पातियां ने ते तुसी वेख सकते हो हले तक बालूशाहियां उत्ते नहीं आईयां ने ते हल्के हल्के बबल्स जे बन रहे ने। सारियां बालूशाहियां नू उत्ते आण च लगभग 5 मिनट लग जाणगे। ते साइज़ भी बड़ा हो गया है बेकिंग पाउडर दे कारण। बालूशाही जिहड़ी है वो फुल गई है, तुसी वेख सकते हो। ते धीमी धीमी आंच से असी इसनू फ्राई करना है। लगभग 15 तो 20 मिनट लगणगे इन्हां नू फ्राई करन च। जद सारियां बालूशाहियां ऊपर आ जाण तां ही इन्हां नू पलटना है ते बड़े ध्यान नाल पलटना है। बड़ियां फोकियां जिहियां होंदियां ने ते एक एक करके इन्हां नू पलट लवांगे। ते 10 मिनट बाद तुसी इन्हां दा कलर वेख सकते हो, हल्का हल्का गोल्डन जिहा कलर आ गया है। हुण असी फ्लेम नू हल्का जिहा वधा दांगे ताकि जिहड़ियां बालूशाहियां ने उन्हां ते चंगा जिहा कलर आ जाए ते नाल नाल ये पक्कियां भी हो जाणगियां तलदे तलदे। ते वेखो तुसी किस तरह इन्हां दियां लेयर्स खुल गईयां ने ते बड़े आराम नाल धीमे धीमे इन्हां नू सेक लवांगे। बिल्कुल चंगा जिहा कलर आ जाना चाहिए है। तो साइज़ जिहड़ा है वो वध गया है ते असी जिहड़ियां बालूशाहियां पाईयां सन उस इन्हां तो निक्कियां सन। ते हुण जद असी इन्हां नू चाशनी च पावांगे तां ये चंगी तरह फुल जाणगियां ते चाशनी एब्जॉर्ब कर लैणगियां। ते सारियां बालूशाहियां गोल्डन कलर दियां हो चुकियां ने ते किसी थाली जां प्लेट च कढ़ लांगे आपां इन्हां नू। बालूशाहियां तल के तैयार ने ते असी इन्हां नू गर्मा गर्म बालूशाहियां नू ही चाशनी च पाउणा है। ते चाशनी जिहड़ी है वो थोड़ी ठंडी हो चुकी है। तुसी
ਉਂਗਲੀ ਨਾਲ ਚੈੱਕ ਕਰ ਸਕਦੇ ਹੋ। ਇਹ ਵਾਰਮ ਜੀ ਹੋਣੀ ਚਾਹੀਦੀ ਹੈ, ਬਹੁਤੀ ਗਰਮ ਨਾ ਹੋਵੇ ਅਤੇ ਬਹੁਤੀ ਠੰਡੀ ਨਾ ਹੋਵੇ। ਅਤੇ ਇੱਥੇ ਇੱਕ ਤਾਰ ਦੀ ਚਾਸ਼ਨੀ ਹੈ ਅਤੇ ਹੁਣ ਅਸੀਂ ਗਰਮਾ ਗਰਮ ਬਾਲੂਸ਼ਾਹੀ ਜਿਹੜੀਆਂ ਨੇ ਇਹਦੇ 'ਚ ਪਾ ਦਾਂਗੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਦਾਂਗੇ। 1 ਤੋਂ 2 ਮਿੰਟ ਬਾਅਦ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਪਲਟ ਦੇਵਾਂਗੇ ਤਾਂ ਕਿ ਦੋਨੋਂ ਜਿਹੜੇ ਪਾਸੇ ਨੇ ਉਹ ਚੰਗੀ ਤਰ੍ਹਾਂ ਚਾਸ਼ਨੀ ਨਾਲ ਕੋਟ ਹੋ ਜਾਣ ਅਤੇ ਬਾਲੂਸ਼ਾਹੀ ਵਿੱਚ ਚੰਗੀ ਤਰ੍ਹਾਂ ਚਾਸ਼ਨੀ ਜਿਹੜੀ ਹੈ ਅੰਦਰ ਭਰ ਜਾਵੇ। ਅਤੇ ਤੁਸੀਂ ਵੇਖ ਸਕਦੇ ਹੋ 10 ਮਿੰਟਾਂ ਵਾਸਤੇ ਅਸੀਂ ਇਹਨੂੰ ਕਵਰ ਕਰਕੇ ਛੱਡ ਦਾਂਗੇ। ਇੱਥੇ 15 ਤੋਂ 20 ਮਿੰਟ ਹੋ ਗਏ ਨੇ। ਮੈਂ ਕਹੇ 10 ਮਿੰਟ ਸੀ, ਪਰ 15 ਮਿੰਟ ਬਾਅਦ ਤੁਸੀਂ ਵੇਖ ਸਕਦੇ ਹੋ ਚਾਸ਼ਨੀ ਜਿਹੜੀ ਹੈ ਉਹ ਕਮ ਹੋ ਗਈ ਹੈ ਅਤੇ ਬਾਲੂਸ਼ਾਹੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਰਸੀਲੀ ਹੋ ਚੁੱਕੀ ਹੈ। ਅਤੇ ਅਸੀਂ ਇਹਨਾਂ ਨੂੰ ਕਿਸੇ ਬਰਤਨ ਵਿੱਚ ਕੱਢ ਲਾਂਗੇ ਅਤੇ ਇੱਥੇ ਇੱਕ ਇੱਕ ਕਰਕੇ ਮੈਂ ਸਾਰੀਆਂ ਬਾਲੂਸ਼ਾਹੀਆਂ ਪਲੇਟ 'ਚ ਲਗਾ ਲਾਂਗੀ। ਤੁਸੀਂ ਇਹਨਾਂ ਨੂੰ ਕਿਸੇ ਵੀ ਡਰਾਈ ਫਰੂਟ ਨਾਲ ਗਾਰਨਿਸ਼ ਕਰ ਸਕਦੇ ਹੋ। ਮੈਂ ਇੱਥੇ ਮਾੜਾ ਜਿਹਾ ਪਿਸਤਾ ਲਾਵਾਂਗੀ, ਤੁਸੀਂ ਬਦਾਮ ਲਾ ਸਕਦੇ ਹੋ। ਅਤੇ ਬਿਨਾਂ ਡਰਾਈ ਫਰੂਟ ਦੇ ਵੀ ਬਾਲੂਸ਼ਾਹੀ ਜਿਹੜੀ ਹੈ ਉਹ ਬੜੀ ਸਵਾਦ ਲੱਗਦੀ ਹੈ। 1 ਕੱਪ ਚਾਹ ਦਾ ਹੋਵੇ ਅਤੇ ਨਾਲੇ ਹੋਵੇ ਬਾਲੂਸ਼ਾਹੀ, ਅਤੇ ਖਾਣ ਤੋਂ ਬਾਅਦ ਵੀ ਮਿੱਠਾ ਹੋਵੇ ਤਾਂ ਮਜ਼ਾ ਆ ਜਾਂਦਾ ਹੈ। ਪੰਜਾਬੀਆਂ ਨੂੰ ਤਾਂ ਖਾਸ ਤੌਰ 'ਤੇ ਮਿਠਾਈਆਂ ਜਿਹੜੀਆਂ ਨੇ ਬੜੀਆਂ ਪਸੰਦ ਹੁੰਦੀਆਂ ਨੇ ਅਤੇ ਤੁਸੀਂ ਵੀ ਇਸ ਰੈਸਿਪੀ ਨੂੰ ਜ਼ਰੂਰ ਟਰਾਈ ਕਰਨਾ। ਹੁਣ ਮੈਂ ਤੁਹਾਨੂੰ ਇੱਕ ਬਾਲੂਸ਼ਾਹੀ ਜਿਹੜੀ ਹੈ ਉਹ ਤੋੜ ਕੇ ਵਿਖਾਉਂਦੀ ਹਾਂ। ਇਹ ਵੇਖੋ ਅੰਦਰ ਤੱਕ ਰਸ ਗਿਆ ਹੋਇਆ ਹੈ। ਤੁਸੀਂ ਵੇਖ ਸਕਦੇ ਹੋ ਜਦ ਮੈਂ ਪ੍ਰੈਸ ਕਰ ਰਹੀ ਹਾਂ ਤਾਂ ਕਿਸ ਤਰ੍ਹਾਂ ਰਸ ਵਿਖ ਰਿਹਾ ਹੈ ਅਤੇ ਬੜੀਆਂ ਫੋਕੀਆਂ, ਬੜੀਆਂ ਸੌਫਟ ਬਾਲੂਸ਼ਾਹੀਆਂ ਬਣ ਕੇ ਰੈਡੀ ਹੋਈਆਂ ਨੇ। ਤੁਸੀਂ ਇਸ ਰੈਸਿਪੀ ਨੂੰ ਜ਼ਰੂਰ ਟਰਾਈ ਕਰਨਾ ਅਤੇ ਮੈਨੂੰ ਕਮੈਂਟਸ ਵਿੱਚ ਲਿਖ ਕੇ ਜ਼ਰੂਰ ਦੱਸਣਾ। ਥੈਂਕਸ ਫॉर ਵਾਚਿੰਗ। ਧੰਨਵਾਦ ਤੁਹਾਡਾ।